यार मेरी कुड़ी ने मैनू विश भी नहीं की जिन्हों 12 बजे राती करनी चाहिए। बड़ा इमोशनल जहा मूवमेंट आ। शी इज आस्किंग आर यू मैरिड? मी शी इज या ना। प्लीज आ हरकत करी यार, मेरा हाथ ओदे हत्था जाए मतलब। मैं थोड़े सारे दिन ब्लॉग के अपनी सारे जन बिल्कुल ठीक होवोंगे। तो मेरा नक् नुक बहुत ज़्यादा लाल होया पे क्योंकि ठंड बहुत ज़्यादा है अज्ज। कल की बहुत ज़्यादा गर्मी से मैं उस हिसाब में कपड़े पाई हाँ, मतलब मॉडरेट जहा सेगा टेंपरेचर, बट अज ठंड बहुत ज़्यादा है इस करके मैं लाल हो गई हाँ। तो इस आप कराने नेल्स एंड लैशेज क्योंकि इंडिया जाने का नहीं, इंडिया जाने की पूरी पूरी तैयारी है। मैं हो गई हाँ लेट 10 मिनट, तो एंजल पहला पहुंची हुई है और नेल्स करा रही है, उन्होंने अंदर जाके सू मिला। तो मैं भी पहुँच गई हुई हाँ ऑलमोस्ट। हुण इहदे विच शायद मम्मा का बर्थडे कवर होना आ, तो मेरे नेल्स लैशेज़ तो देखते हैं आप होर इंडिया जाने की तैयारी करते हैं। हो थक गए, 13 मिनट की वॉक कर गई हाँ। 13 मिनट ब्याह चली है यार, बिल्कुल अपने भैन भरा का विआह होगा, तुहानू चाह नहीं होगा, होगा ना, बस इदा ही है। ब्राउन लगना नचन ना पै जी उन्होंने कढ देना एक करी प्लीज इन्हू दिखा दे जिहड़ा नाल काम कर सागर सुगर ते कहना नहीं, मैरिड ही पूछ लिया। नेल्स खा अपने सिद्धे करके तो खा नहीं, बहुत प्यारे बहुत प्यारे व्याई व्याई। तू कहनी सी सोने लगना कलर या सोने लगने नेल्स, सोने लग रहे हैं। डार्क कलर बहुत देर बाद कराया ना, मुझे इतना लग रहा है पता नहीं जचू पा के नहीं, सोने लग रहे हैं। जो इस कलर दी वो है ना ग्रेस, वो ऐसे कलर दी है यार, हाथ इन थोड़े फेयर लगते है पता, डार्क कलर न सोने लगते है। तो मेरे हाले इधर डेंटिंग पेंटिंग मशीन भी चल रही है। प्लीज मेरे लिए कुछ खान नू लिया तू ही, तेरा व्लॉग चल दे तुसी इधर आई की कह रही थी, कहंदी मैं उन्हूं कवां तू उत्ते लाइन मारन। प्लीज एंजल तेनू मेरी सौ प्लीज, मैं तो नेल्स करनी, मैनू बड़ा ऑड फील होना है, नहीं चंगा लगता यार। उन्हें जब कहा मैं व्याया, गल व्याहे जी नहीं है, गल है भी तू बदतमीज ना। प्लीज आ हरकत करी यार, मेरा हाथ ओदे हत्था जाए मतलब, मेरे मतलब मेनू ऑड फील होना यार, प्लीज ना बोली मेरा मुंह थले हो ना, मैं कह मुंह खान जो कि ना करे। तो बहुत ज़्यादा मैं थक गई सी क्योंकि मैं रात 3-4 बजे सुती हाँ, सवेरे 8 बजे मेरी क्लास से, 8 बजे उठी हाँ, 8 to 11 मेरी क्लास से, 11 बजे तैयार हुई हाँ, 12 बजे नेल्स की अपॉइंटमेंट सी, तो नेल्स मेरे हो गए हुए आ। कैमरे च उदा का कलर नहीं आ रहा, कैमरे च लाइट आ रहा है कलर, बट हाँ आ डार्क आ, डार्क मेहरून कह लो इनू,
ਤੇ ਮੈਂ ਇਸ ਵਾਰੀ ਆਹ ਵਾਲੀ ਸ਼ੇਪ ਕਰਵਾਈ ਹੈ ਤੇ ਔਰ ਥੋੜੇ ਵੈਂਪਾਇਰ ਟਾਈਪ ਰੱਖੇ ਆ ਤੇ ਹੁਣ ਪਲੀਜ਼ ਮੈਨੂੰ ਚੜੇਲ ਨਾ ਕਹੀਓ ਖੂਨ ਪੀਣ ਵਾਲੀ ਥੋੜੇ ਲੌਂਗ ਰੱਖੀ ਆ ਲੈਂਥ ਵੀ ਕਿਉਂਕਿ ਮੇਰਾ ਦਿਲ ਸੀਗਾ ਇਸ ਵਾਰੀ ਵੀ ਪਲੇਨ ਨੇਲਸ ਰੱਖਣੇ ਆ ਸੋਹਣੇ ਲੱਗਦੇ ਆ ਅਤੇ ਕਲਰ ਵੀ ਥੋੜ੍ਹਾ ਫੇਅਰ ਲੱਗਦਾ ਹੱਥਾਂ ਦਾ ਅਤੇ ਹੁਣ ਸਾਡੀਆਂ ਲੈ ਗਈਆਂ ਆ ਲੈਸ਼ਿਜ਼ ਰਹਿ ਗਈਆਂ ਆ ਲੈਸ਼ਿਜ਼ ਦੀ ਕੱਲ੍ਹ ਅਪੁਆਇੰਟਮੈਂਟ ਮੈਂ ਆ ਕੇ ਸੋ ਗਈ ਸੀਗੀ ਮੈਂ ਬਹੁਤ ਥੱਕ ਗਈ ਸੀ ਨੇਲਸ ਕਰਾ ਕੇ ਆਈ ਹਾਂ ਅਤੇ ਆਉਂਦੇ ਹੀ ਸੋ ਗਈ ਹੁਣ ਉੱਠੀ ਹਾਂ ਮੈਨੂੰ ਯਾਦ ਆਇਆ ਮੈਂ ਵਲੋਗ ਬਣਾ ਰਹੀ ਸੀ ਵਲੋਗ ਕੰਟੀਨਿਊ ਕਰ ਲਾਂ ਅਤੇ ਬਸ ਹੁਣ ਡਿਨਰ ਵਗੈਰਾ ਕਰਦੇ ਹਾਂ ਥੋੜ੍ਹੀ ਜਿਹੀ ਮੇਰੀ ਪੈਕਿੰਗ ਰਹਿ ਗਈ ਆ ਮਤਲਬ ਮੈਂ ਸੋਚਿਆ ਸੀ ਹੁਣ ਹਫ਼ਤਾ ਤਾਂ ਪਿਆ ਹਫ਼ਤਾ ਪਹਿਲਾਂ ਪੈਕਿੰਗ ਕੀਤੀ ਸੀਗੀ ਚਾਰ ਕੁ ਦਿਨ ਪਹਿਲਾਂ ਸੋ ਮੈਂ ਇੱਕ ਦੋ ਜੀਨਾਂ ਬਾਹਰ ਰੱਖ ਲਈਆਂ ਸੀ ਚਾਰ ਪੰਜ ਟੋਪਸ ਵੀ ਕਿਤੇ ਜਾਣਾ ਆਉਣਾ ਪੈ ਜਾਂਦਾ ਪਤਾ ਸੀ ਨੇਲਸ ਅਤੇ ਲੈਸ਼ਿਜ਼ ਵਗੈਰਾ ਕਰਵਾਉਣੇ ਆ ਅਤੇ ਇੱਕ ਦੋ ਉੱਦਾਂ ਵੀ ਕੰਮ ਸੀਗੇ ਅਤੇ ਉਹ ਵਾਲੇ ਕੱਪੜੇ ਜਿਹੜੇ ਬਾਹਰ ਰੱਖੇ ਸੀਗੇ ਉਹ ਹੁਣ ਅੰਦਰ ਪੈਕ ਕਰ ਲਈਏ ਡਾਕੂਮੈਂਟਸ ਵਗੈਰਾ ਪਏ ਆ ਅੰਦਰ ਉਹ ਰੱਖ ਲਈਏ ਅਤੇ ਫਿਰ ਡਿਨਰ 'ਚ ਦੇਖਦੀ ਹਾਂ ਥੱਲੇ ਜਾ ਕੇ ਕੀ ਬਣਿਆ ਆ ਅਤੇ ਤੁਹਾਨੂੰ ਵੀ ਦਿਖਾਉਂਦੀ ਹਾਂ ਕੌਫੀ ਪੀਣ ਦਾ ਦਿਲ ਕਰ ਰਿਹਾ ਸ਼ਾਇਦ ਮੈਂ ਹੁਣ ਕੌਫੀ ਬਣਾਉਂਗੀ ਐਂਡ ਇੱਥੇ ਜਦੋਂ 20th ਹੁੰਦੀ ਆ ਇੰਡੀਆ 21 ਹੁੰਦੀ ਆ ਹੈ ਨਾ ਮਤਲਬ ਇੱਕ ਦਿਨ ਅੱਗੇ ਚੱਲਦਾ ਆ ਸੋ ਅੱਜ ਹੈਗੀ ਆ ਇੱਥੇ 20th ਕੱਲ੍ਹ ਮੇਰੀ ਲੈਸ਼ਿਜ਼ ਦੀ ਅਪੁਆਇੰਟਮੈਂਟ ਉਹ ਵੀ ਆਪਾਂ ਇਸੇ ਵਲੋਗ 'ਚ ਦਿਖਾਉਣਾ ਆ ਅਤੇ ਕੱਲ੍ਹ ਮਤਲਬ ਇੱਥੇ 21st ਆ ਅਤੇ ਮੰਮਾ ਦਾ ਬਰਥਡੇ ਆ ਇੰਡੀਆ ਅਤੇ ਮੈਂ ਵਿਸ਼ ਨਹੀਂ ਕਰਨਾ ਉਹਨਾਂ ਨੂੰ ਵਿਸ਼ ਵੀ ਨਹੀਂ ਕਰਨਾ ਮੈਨੂੰ ਬੜਾ ਫੀਲ ਹੋ ਰਿਹਾ ਯਾਰ ਫੀਲ ਤਾਂ ਹੁੰਦਾ ਬੰਦੇ ਨੂੰ ਮੈਂ ਹੋਵਾਂ ਉਹ ਵੀ ਇਨਸਾਨ ਹੀ ਹੈ ਮੈਨੂੰ ਪਤਾ ਵੀ ਮੰਮਾ ਜਨੂਪ ਜਾਂ ਪਾਪਾ ਉਹਨਾਂ ਦੀ ਹੁਣ ਏਜ ਇੱਦਾਂ ਦੀ ਹੋ ਗਈ ਆ ਜਾਂ ਪਤਾ ਨਹੀਂ ਉਹਨਾਂ ਨੂੰ ਕਦੀ ਸ਼ੁਰੂ ਤੋਂ ਹੀ ਸੀਗਾ ਕਰੇਜ਼ ਕਿ ਨਹੀਂ ਜਿੱਦਾਂ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਬਹੁਤ ਕਰੇਜ਼ ਹੁੰਦਾ ਬਰਥਡੇ ਦਾ ਮੇਰੇ ਮੰਮਾ ਆਪਾਂ ਨੂੰ ਇੰਨਾ ਬਰਥਡੇ ਦਾ ਕਰੇਜ਼ ਨਹੀਂ ਹੁੰਦਾ ਮੈਂ ਬਹੁਤਾ ਵੀ ਉਹਨਾਂ ਨੂੰ ਕੁਝ ਕਹਾਂ ਕਿ ਤੁਹਾਡਾ ਬਰਥਡੇ ਆ ਕੀ ਲੈਣਾ ਸਮਥਿੰਗ ਕੁਛ ਵੀ ਅਤੇ ਉਹ ਅੱਗੋਂ ਕਹਿੰਦੇ ਬਰਥਡੇ ਹੀ ਹੈ ਕੀ ਹੋ ਗਿਆ ਬਰਥਡੇ ਏਡਾ ਹੁਣ ਆਪਾਂ ਬਜ਼ੁਰਗ ਹੋ ਗਿਆ ਆਪਾਂ ਕੀ ਲੈਣਾ ਬੁੱਢੇ ਹੋ ਗਏ ਹਾਂ ਛੱਡ ਬਰਥਡੇ ਹੀ ਹੈ ਮਤਲਬ ਉਹਨਾਂ ਨੂੰ ਇੰਨਾ ਕਰੇਜ਼ ਨਹੀਂ ਹੈ ਪਰ ਫਿਰ ਵੀ ਇੱਕ ਬੱਚਿਆਂ ਤੋਂ ਉਮੀਦ ਤਾਂ ਹੁੰਦੀ ਹੈ ਵੀ ਬੰਦਾ ਵਿਸ਼ ਤਾਂ ਕਰੇ ਬਟ ਮੈਂ ਇੱਦਾਂ ਸ਼ੋਅ ਕਰਨਾ ਕਿ ਮੈਂ ਭੁੱਲ ਗਈ ਹਾਂ ਬਟ ਮੈਨੂੰ ਮੰਮਾ ਦਾ ਬਰਥਡੇ ਯਾਦ ਹੈ ਇੱਦਾਂ ਹੋ ਸਕਦਾ ਵੀ ਮੈਨੂੰ ਭੁੱਲ ਜੇ ਮੈਂ ਲਾਈਫ 'ਚ ਸਿਰਫ ਇੱਕੋ ਵਾਰੀ ਭੁੱਲੀ ਸੀ ਐਂਡ ਮੰਮਾ ਨੇ ਮੈਨੂੰ 3-4 ਦਿਨ ਬਾਅਦ ਸੁਣਾਇਆ ਵੀ ਤੁਸੀਂ ਤਾਂ ਮੇਰਾ ਬਰਥਡੇ ਵੀ ਭੁੱਲ ਗਏ ਹੁਣ ਪਲੀਜ਼ ਥੱਲੇ ਕਮੈਂਟ ਨਾ ਕਰਨ ਬਹਿ ਜਾਓ ਉਦੋਂ ਮੈਂ ਛੋਟੀ ਹੁੰਦੀ ਸੀਗੀ ਨਹੀਂ ਗੱਲ ਹੈ 6-7 ਸਾਲ ਨਹੀਂ 5-6 ਸਾਲ ਪੁਰਾਣੀ ਗੱਲ ਹੋਣੀ ਹੈ ਮੈਂ ਬੜਾ ਰੋਈ ਸੀ ਘਰ ਆ ਕੇ ਮੈਂ ਮੰਮਾ ਨੂੰ ਦੱਸਿਆ ਨਹੀਂ ਪਰ ਜਦੋਂ ਉਹਨਾਂ ਨੇ ਕਿਹਾ ਤੁਸੀਂ ਮੇਰਾ ਬਰਥਡੇ ਤੱਕ ਭੁੱਲ ਗਈ ਸੀ ਰਿਆ ਤੈਨੂੰ ਪਤਾ ਤੂੰ ਮੈਨੂੰ ਵਿਸ਼ ਨਹੀਂ ਸੀ ਕੀਤੀ ਮੈਂ ਬੜਾ ਰੋਈ ਸੀ ਮੈਨੂੰ ਇਹ ਪ੍ਰੋਬਲਮ ਹੈ ਮੈਨੂੰ ਬਰਥਡੇ ਡੇਟਸ ਯਾਦ ਨਹੀਂ ਰਹਿੰਦੀਆਂ ਅਤੇ ਉਸ ਤੋਂ ਬਾਅਦ ਮਤਲਬ ਅੱਜ ਮੈਂ 22 ਸਾਲਾਂ ਦੀ ਹੋ ਗਈ ਹਾਂ ਉਹ ਇੱਕੋ ਵਾਰੀ ਭੁੱਲੀ ਸੀਗੀ ਉਸ ਤੋਂ ਬਾਅਦ ਮੈਂ ਕਦੀ ਲਾਈਫ 'ਚ ਨਹੀਂ ਭੁੱਲੀ ਨਾ ਉਸ ਤੋਂ ਕਦੀ ਪਹਿਲਾਂ ਭੁੱਲੀ ਹਾਂ ਮੈਂ ਹਮੇਸ਼ਾ ਮੰਮਾ ਦਾ ਡੇ ਸਪੈਸ਼ਲ ਬਣਾਉਂਦੀ ਹਾਂ ਬਟ ਇਸ ਵਾਰੀ ਮੈਨੂੰ ਬੜਾ ਫੀਲ ਹੋ ਰਿਹਾ ਕਿ ਯਾਰ ਉਹਨਾਂ ਨੂੰ ਕਿੰਨਾ ਫੀਲ ਹੋਏਗਾ ਕਿ ਮੇਰਾ ਬੱਚਾ ਕੈਨੇਡਾ ਗਿਆ ਹਾਲੇ ਲਾਸਟ ਈਅਰ ਗਈ ਹੈ ਅਤੇ ਇਸ ਵਾਰੀ ਮੇਰਾ ਬਰਥਡੇ ਆਇਆ ਨੇ ਮੈਨੂੰ ਵਿਸ਼ ਵੀ ਨਹੀਂ ਕੀਤੀ ਬਟ ਮੰਮਾ ਤੁਹਾਡੇ ਲਈ ਸਰਪ੍ਰਾਈਜ਼ ਹੈ ਮੈਂ ਤੁਹਾਨੂੰ ਵਿਸ਼ ਨਹੀਂ ਕਰ ਰਹੀ ਸੋਰੀ ਮੈਨੂੰ ਪਤਾ ਜਦੋਂ ਤੱਕ ਇਹ ਵਲੌਗ ਆਉਣਾ ਹੈ ਤੁਹਾਨੂੰ ਪਤਾ ਲੱਗ ਜਾਣਾ ਮੈਂ ਕਿਉਂ ਨਹੀਂ ਵਿਸ਼ ਕੀਤੀ ਬਟ ਆਈ ਐਮ ਸੀਰੀਅਸਲੀ ਸੋਰੀ ਕਿੱਦਾਂ ਦਾ ਫੀਲ ਹੋ ਰਿਹਾ ਕਦੋਂ ਮੈਨੂੰ ਇੱਦਾਂ ਦਾ ਫੀਲ ਹੋ ਰਿਹਾ ਜਿੱਦਾਂ ਮੇਰੀ ਅੱਖਾਂ ਕੱਟਣ ਲੱਗੇ ਡੇਲੇ ਅੱਖਾਂ ਦੀ ਇਹਦਾ ਆਪਰੇਸ਼ਨ ਹੋਣ ਲੱਗਿਆ ਆ ਮੇਰਾ ਉਹ ਕੁੜੀ ਆਉਂਦੀ ਮੈਂ ਪਹਿਲਾਂ ਟੋਫੀ ਚੱਕੀ ਹੁਣ ਮੈਂ ਉਹ ਖਾ ਗਿਆ ਹੁਣ ਮੈਂ ਸੋਈ ਉਹ ਫਟਾਫਟ ਮੁੱਕ ਜਾਏ ਇਹ ਫ੍ਰੀ ਦੀ ਚੀਜ਼ ਤਾਂ ਆਪਾਂ ਭੱਜ ਕੇ ਚੱਲ ਜਾਂਦੇ ਹਾਂ ਠੰਡੀ ਦਿੰਦੇ ਆ ਇਹਨਾਂ ਨੂੰ ਕੁਛ ਸਮਝਣਾ ਆਪਾਂ ਕੀ ਬੋਲਣਾ ਇਸ ਲਈ ਆਪਾਂ ਬੋਲੀ ਜਾਣਾ ਹਾਂ ਹਾਊ ਯੂ ਆਰ ਫੀਲਿੰਗ ਅਡੋਰੇਬਲ ਸੋ ਗਾਈਸ ਮੈਂ ਆਈ ਆ ਗਈ ਹੋ ਗਈ ਸੀ ਥੱਥੇ ਕਿਉਂ ਹੋ ਜਾਂਦੇ ਆ ਯਾਰ ਕਈ ਵਾਰੀ ਮੈਨੂੰ ਇਹ ਸਮਝ ਨਹੀਂ ਆਉਂਦੀ ਮੈਂ ਆ ਗਈ ਹੋਈ ਸੀਗੀ ਘਰੇ ਅਤੇ ਮੇਰਾ ਅੱਜ ਪਤਾ ਨਹੀਂ ਅੱਜ ਮੈਂ ਵਲੋਗ ਬਣਾਇਆ ਨਹੀਂ ਮੇਰਾ ਨਾ ਮਨ ਹੀ ਹੋਰ ਤਰ੍ਹਾਂ ਹੋਇਆ ਪਿਆ ਆ ਐਕਚੁਲੀ ਅੱਜ ਮੰਮਾ ਦਾ ਹੈਗਾ ਆ ਬਰਥਡੇ ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀ ਕਿ ਅੱਜ ਮੰਮਾ ਦਾ ਬਰਥਡੇ ਆ ਮਤਲਬ ਅੱਜ ਇੱਥੇ ਹੈਗੀ ਆ 21st ਅਤੇ ਇੰਡੀਆ ਹੈਗੀ ਆ 22nd ਅਤੇ 22nd ਆਫ ਮਾਰਚ ਮੰਮਾ ਦਾ ਬਰਥਡੇ ਹੁੰਦਾ ਆ ਮੰਮਾ ਦਾ ਅੱਜ ਬਰਥਡੇ ਹੈ ਅਤੇ ਮੈਂ ਵਿਸ਼ ਨਹੀਂ ਕੀਤੀ ਉੱਥੇ ਵੱਜ ਗਏ ਆ ਸਵੇਰ ਦੇ 9 ਮਤਲਬ ਉਹਨਾਂ ਨੂੰ ਤਾਂ ਉਮੀਦ ਹੋਣੀ ਆ ਵੀ ਰਾਤੀ 12 ਵਜੇ ਵਿਸ਼ ਕਰੂੰਗੀ ਬਟ ਮੈਂ ਕੀਤੀ ਨਹੀਂ ਉਹਨਾਂ ਨੂੰ ਵਿਸ਼ ਅਤੇ ਮੈਨੂੰ ਲੱਗਦਾ ਵੀ ਇੱਦਾਂ 22 ਸਾਲਾਂ 'ਚ ਇੱਦਾਂ ਪਹਿਲੀ ਵਾਰੀ ਆ ਕਿ ਵਿਸ਼ ਨਹੀਂ ਕੀਤੀ ਨਹੀਂ ਤਾਂ ਵਿਸ਼ ਤਾਂ ਬਹੁਤ ਦੂਰ ਦੀ ਗੱਲ ਹੈ ਮੈਂ 12 ਵਜੇ ਉਹਨਾਂ ਲਈ ਕੇਕ ਲੈ ਕੇ ਜਾਂਦੀ ਹਾਂ ਗਿਫਟ ਲੈ ਕੇ ਜਾਂਦੀ ਹਾਂ ਅਤੇ ਸਾਨੂੰ ਆਹ ਵਾਲੀ ਜਨਰੇਸ਼ਨ ਨੂੰ ਹੁੰਦਾ ਆ ਬਰਥਡੇ ਬੂਟਡੇ ਦਾ ਉੱਧਰ ਤਾਂ ਪਾਪਾ ਨੇ ਵੀ ਨਹੀਂ ਰਾਤੀ ਕੇਕ ਕੂਕ ਕਟਾਇਆ ਹੋਣਾ ਮੈਨੂੰ ਲੱਗਦਾ ਲਵੀ ਛੋਟੀ ਆ ਉਹ ਆਪ ਜਾ ਕੇ ਲੈ ਕੇ ਨਹੀਂ ਆ ਸਕਦੀ ਹੈ ਨਾ ਮੈਂ ਲੈਸ਼ਿਜ਼ ਕਰਾ ਕੇ ਆਈ ਸੀ ਅੱਜ ਪਤਾ ਨਹੀਂ ਕਿਉਂ ਮੇਰੇ ਅੱਖਾਂ 'ਚ ਹਾਲੇ ਵੀ ਰੜਕਦੀ ਪਈ ਆ ਅਤੇ ਬੜਾ ਯਾਰ ਮੇਰਾ ਮੂਡ ਔਫ ਬੜਾ ਦਿਲ ਕਰਦਾ ਪਿਆ ਵੀ ਫੋਨ ਕਰਕੇ ਵਿਸ਼ ਕਰਾਂ ਬਟ ਮੇਰਾ ਸਰਪ੍ਰਾਈਜ਼ ਖਰਾਬ ਹੋ ਜਾਣਾ ਮੈਨੂੰ ਪਤਾ ਉਹਨਾਂ ਨੂੰ ਵੀ ਬਹੁਤ ਫੀਲ ਹੋਊਗਾ
ਵੀ ਯਾਰ ਮੇਰੀ ਕੁੜੀ ਨੇ ਮੈਨੂੰ ਵਿਸ਼ ਵੀ ਨਹੀਂ ਕੀਤੀ ਜਿਹਨੂੰ 12 ਵਜੇ ਰਾਤੀ ਕਰਨੀ ਚਾਹੀਦੀ ਸੀ, ਉਹਨੇ ਅੱਜ ਸਵੇਰ ਦੇ ਵੀ 9 ਵਜ ਗਏ, 9:30 ਹੋ ਗਏ ਹੋਣੇ ਇੰਡੀਆ, ਅਤੇ ਮੈਂ ਵਿਸ਼ ਨਹੀਂ ਕੀਤੀ ਅਤੇ ਸਵੇਰੇ 7 ਵਜੇ ਫਲਾਈਟ ਆ ਸਾਡੀ। ਬੜਾ ਇਮੋਸ਼ਨਲ ਜਿਹਾ ਮੂਮੈਂਟ ਆ, ਮਤਲਬ ਮੇਰੇ ਲਈ ਬਹੁਤ ਹਾਰਡ ਆ ਵੀ ਉਹਨਾਂ ਦੀ ਚੈਟ ਨਹੀਂ ਖੋਲ੍ਹ ਰਹੀ ਕਿਉਂਕਿ ਉਹਨਾਂ ਨੇ ਕਹਿਣਾ ਮੈਸੇਜ ਸੀਨ ਕਰਕੇ ਛੱਡਤਾ, ਉਹ ਜ਼ਿਆਦਾ ਔਖਾ ਆ, ਇਸ ਲਈ ਨਾ ਪਾਪਾ ਦਾ ਮੈਸੇਜ ਦੇਖਿਆ, ਕਿਸੇ ਦਾ ਵੀ ਨਹੀਂ ਦੇਖਿਆ ਯਾਰ। ਮੰਮਾ ਜੇ ਤੁਸੀਂ ਆਹ ਵਲੋਗ ਦੇਖ ਰਹੇ ਹੋ ਤਾਂ ਹੈਪੀ ਬਰਥਡੇ, ਮੈਨੂੰ ਤੁਹਾਡਾ ਬਰਥਡੇ ਬਿਲਕੁਲ ਨਹੀਂ ਭੁੱਲਿਆ, ਇਹ 50-60 ਕਿਲੋ ਦਾ ਤੁਹਾਡੇ ਲਈ ਗਿਫਟ ਆ ਰਿਹਾ ਆ, ਇਸ ਲਈ ਮੈਂ ਤੁਹਾਨੂੰ ਕੁਝ ਗਿਫਟ ਜਾਂ ਕੇਕ, ਮੈਂ ਜੇ ਨਹੀਂ ਆਉਣਾ ਹੁੰਦਾ ਫਿਰ ਤਾਂ ਮੈਂ ਗਿਫਟ ਅਤੇ ਕੇਕ ਜ਼ਰੂਰ ਭੇਜਣਾ ਸੀਗਾ, ਬਟ ਮੈਂ ਆਪ ਆ ਰਹੀ ਹਾਂ ਯਾਰ ਅਤੇ ਗਿਫਟ ਇੱਥੋਂ ਲੈ ਕੇ ਚੱਲੀ ਹਾਂ। ਮੰਮਾ ਲਈ ਕੇਕ ਵੀ ਮੈਂ ਬਣਵਾ ਲਿਆ ਹੋਇਆ ਇੰਡੀਆ ਕਹਿ ਕੇ ਆਪਣੀ ਫਰੈਂਡ ਨੂੰ, ਕਿਉਂਕਿ ਮੇਰੀ ਫਰੈਂਡ ਆ ਆਸਟ੍ਰੇਲੀਆ, ਉਹ ਵੀ ਮੇਰੇ ਕਰਕੇ ਇੰਡੀਆ ਆਈ ਆ, ਉਹਨੂੰ ਮੈਂ ਕਿਹਾ ਸੀਗਾ ਕਿ ਮੈਂ ਵੀ ਇੰਡੀਆ ਚੱਲੀ ਹਾਂ ਅਤੇ ਉੱਧਰੋਂ ਆਸਟ੍ਰੇਲੀਆ ਤੋਂ ਉਹ ਵੀ ਆ ਰਹੀ ਆ, ਮੈਂ ਉਹਨੂੰ ਵੀ 1.5 ਸਾਲਾਂ ਬਾਅਦ ਮਿਲਣਾ ਆ। ਸੋ ਇੱਕ ਨੈਕਸਟ ਲੈਵਲ ਐਕਸਾਈਟਮੈਂਟ ਹੈ। ਮੇਰੀ ਫਲਾਈਟ ਸੀਗੀ ਕੱਲ੍ਹ ਦੀ ਆ, ਮੇਰੀ 22 ਦੀ, ਉਹਦੀ ਸੀਗੀ 20th ਦੀ, ਉਹ 21 ਨੂੰ ਪਹੁੰਚੀ ਆ, ਮਤਲਬ ਅੱਜ ਇੰਡੀਆ 22 ਹੋ ਗਈ ਆ, ਮੇਰੇ 21 ਨੂੰ ਉਹ ਅੱਜ ਪਹੁੰਚੀ ਆ। ਸੋ ਉਹਨੇ ਇੱਕ ਦਿਨ ਪਹਿਲਾਂ ਮੇਰੇ ਤੋਂ ਪਹੁੰਚਣਾ ਸੀਗਾ ਅਤੇ ਮੈਂ ਉਹਨੂੰ ਕਿਹਾ ਸੀ ਮੰਮਾ ਦਾ ਕੇਕ ਰੈਡੀ ਕਰਵਾ ਲਈ, ਬਹੁਤ ਨੀਂਦ ਆਈ ਹੈ ਪਰ ਸੋਣਾ ਨਹੀਂ ਕਿਉਂਕਿ ਸਵੇਰੇ ਫਲਾਈਟ ਆ, ਜੇ ਹੁਣ ਸੋ ਗਈ ਫਿਰ ਨੀਂਦ ਨਹੀਂ ਆਉਣੀ, ਅਤੇ ਬਹੁਤ ਵਧੀਆ ਗੱਲ ਹੈ, ਨੀਂਦ ਰੱਜ ਕੇ ਆਈ ਹੋਵੇ ਤਾਂ ਸਫ਼ਰ ਸੋ ਕੇ ਲੰਘ ਜੂਗਾ, ਅਤੇ ਆਈ ਹੋਪ ਸਾਰਾ ਕੁਛ ਬਹੁਤ ਵਧੀਆ ਹੋਵੇ, ਨੇਲਸ ਐਂਡ ਲੈਸ਼ਿਸ ਡਨ ਹੋ ਗਿਆ। ਇੱਧਰ ਬਣ ਰਹੇ ਹੈ ਆਲੂ ਗਾਜਰ ਮਟਰ, ਮੈਂ ਇੱਧਰ ਗਾਜਰਾਂ ਕੱਟੀਆਂ ਆ, ਉੱਧਰ ਆਲੂ ਪਏ ਆ ਅਤੇ ਮਟਰ ਪਏ ਆ ਫ੍ਰੀਜਰ 'ਚ, ਅਤੇ ਟਾਈਮ ਹੋ ਰਿਹਾ ਰਾਤ ਦੇ 3 ਵਜੇ ਆ, ਅਤੇ ਸਵੇਰੇ 7 ਵਜੇ ਆਪਾਂ ਏਅਰਪੋਰਟ ਵੀ ਨਿਕਲਣਾ, ਅਤੇ ਮੈਂ ਸੋਚਿਆ ਨਾ ਸਬਜ਼ੀ ਬਣਾ ਲੈਂਦੀ ਹਾਂ, 2 ਫੁਲਕੇ ਖਾ ਵੀ ਜਾਊਂਗੀ ਜਾਂਦੀ ਜਾਂਦੀ, ਅਤੇ ਵੈਸੇ ਵੀ 2-3 ਦਿਨ ਹੋ ਗਏ ਮੈਂ ਜਾਣਾ ਸੀਗਾ, ਇਸ ਲਈ ਦੀਦੀ ਹੋਈ ਮੇਰੀ ਸੇਵਾ ਕਰਦੇ ਪਏ ਆ, 2-3 ਦਿਨ ਹੋ ਗਏ ਦੀਦੀ ਸਬਜ਼ੀ ਬਣਾ ਰਿਹਾ, ਜੋ ਕੰਮ 'ਤੇ ਆ ਉਹਨਾਂ ਦੇ ਨਾਈਟ ਸ਼ਿਫਟ ਹੁੰਦੀ ਆ, ਤਾਂ ਕਰਕੇ ਚਲੋ ਮੈਂ ਕਿਹਾ ਮੈਂ ਸਬਜ਼ੀ ਬਣਾ ਦੇਵਾਂ, ਅਤੇ ਜ਼ਿਆਦਾ ਉੱਚੀ ਨਹੀਂ ਬੋਲ ਸਕਦੀ ਕਿਉਂਕਿ 3 ਵੱਜ ਗਏ ਆ, ਬਾਕੀ ਸਾਰੇ ਸੋ ਰਹੇ ਆ। ਮੈਂ ਹੁਣ ਸਬਜ਼ੀ ਸੁਬਜ਼ੀ ਬਣਾ ਕੇ ਫਿਰ ਮੈਂ ਚੇਂਜ ਚੂੰਜ ਕਰਨਾ, ਮਤਲਬ ਤਿਆਰ ਤਿਊਰ ਹੋਊਂਗੀ, ਮੂੰਹ ਹੱਥ ਧੋ ਕੇ ਇੱਕ ਵਾਰੀ ਬ੍ਰੈਸ਼ ਵਗੈਰਾ ਕਰਕੇ ਅਤੇ ਤਿਆਰ ਤਿਊਰ ਹੋਵਾਂਗੇ, ਅਤੇ ਥੋੜ੍ਹੇ ਬਹੁਤੇ ਦੋ, ਮਤਲਬ ਜਿਹੜਾ 7 ਕਿਲੋ ਵਾਲਾ ਟੈਚੀ ਹੁੰਦਾ ਉਹਦੇ ਵਿੱਚ 2-3 ਚੀਜ਼ਾਂ ਆ ਜਿਹੜੀਆਂ ਮੈਂ ਪਾਉਣੀਆਂ ਆ, ਇੱਕ ਅੱਧੀ ਮੇਰੀ ਜੀਨ ਹੈ ਅਤੇ ਆਹ ਜਿਹੜੀ ਮੈਂ ਹੁੱਡੀ ਪਈ ਹੋਈ ਆ ਆਹ ਨਾਲ ਲੈ ਜੂੰਗੀ, ਬੇੜਾ ਹੀ ਕਰਕ ਗਿਆ ਆ ਅਤੇ ਆਹ ਦੂਜੀ ਵਾਰੀ ਪਾਈ ਆ ਹਾਲੇ, ਅਤੇ ਆਹ ਪਾਉਣੀ ਆ ਛੋਟੇ ਡੱਚੀ, ਮਤਲਬ ਪੈਕਿੰਗ ਆਲਮੋਸਟ ਬਾਕੀ ਦੇ ਸਾਰੇ ਡਨ ਆ, ਅਤੇ ਜਿਹੜਾ ਇੱਕ ਜਿਹ 'ਚ ਪਾਸਪੋਰਟ ਵਗੈਰਾ ਪਾਉਣਾ ਉਹ ਵਾਲਾ ਬੈਗ ਰੈਡੀ ਕਰਨਾ ਆ, ਅਤੇ ਬਸ ਹੁਣ ਸਬਜ਼ੀ ਬਣਾ ਕੇ ਅਤੇ ਤਿਆਰ ਤਿਊਰ ਹੋ ਕੇ ਅਤੇ ਤੁਹਾਨੂੰ ਮੈਂ ਆਪਣੀ ਪੈਕਿੰਗ ਦਿਖਾਉਂਦੀ ਹਾਂ।